نحمده ونصلي على رسوله الكريم اما بعد اعوذ بالله من الشيطان الرجيم بسم الله والذين امنوا اشد حبا لله سبحان الله صدق الله مولانا العظيم وصدق رسوله النبي الكريم ان الله وملائكته يصلون على النبي يا ايها الذين امنوا صلوا عليه وسلموا تسليما السلام عليك يا سيدي يا رسول الله وعلى آلك وصحابك يا سيدي يا حبيب الله قابل صد احترام معزز سامعین اس تو پہلے کہ بیان شروع کریے میں سارے دوستاں دا تہ دل تو شکر گزار ہاں کہ سارے دوستاں نے بڑی محبت نا استقبال کیتا ہے میں دعا ہی کر سکنا اللہ جو تانوں دے گا میرے پیارے نبی تشریف فرما غوث پاک تشریف فرما وہ تہاڈے واسطے وہ بھی تانوں نوازنے کے خالی نہیں جان دیندے آمین سبحان اللہ جی میں اگے تانوں عرض کر چکا کہ جن کی محفل ہے وہ محفل میں ضرور آتے ہیں تے ہن میں تہاڈے سامنے دوستوں نے توجہ دے کے مشاہدہ بھی کراتا کہ نبی پاک تشریف فرما رہے ہیں غوث پاک تشریف فرما رہے ہیں اولیاء کرام تشریف فرما رہے ہیں انوارا دیا بارشاں ہو رہی ہیں لیکن جذب انہاں سینیا جی ہونا ہے جنہاں دے سینے میرا نے وہ میں اگے ہاں وضاحت کرنا کہ میرا کتنا سینا ہوندا ہے ایک ہے انسان دا دماغ ایک ہے دل اصل حکومت اس ننی جی کائنات دے اتنے ہے نا یہ دل دی ہے ایک اے دماغ دے وچ ذہن ہوندا ہے ایک اے دل دے وچ ذہن ہوندا ہے اے دا تعلق اے دے نال حواس خمسا نا تے ایمان لیاون دے دو طریقے دسے ایک اے کہ اقرار بل لسان ہے و تصدیق بل قلب ایتھوں تصدیق جدو ہوندی ہے تو پھر بوا کھلدا ہے اگلی گل ہن روحانی کنیکشن لین واسطے اللہ نبی نا روحانی تعلق جوڑن واسطے اولیاء کرام نا تعلق جوڑن واسطے یہ عام لوکاں واسطے ماضی حال و مستقبل اللہ والے واسطے ہے نہیں ذہن چ رکھنے والی گل ہے آج دی سائنس نے بھی تسلیم کر لی یہ گل کہ جڑے ایتھوں ایتھوں حاضر ہون گے ان کا معاملہ ایتھوں والا جڑے ایتھوں حاضر ہون گے ان کا معاملہ ہور ہو جائے اخذ فیض کرن واسطے اللہ سونے نے یہ سارا جو کچھ بھی سانو مل رہا حضور کا صدقہ مل رہا ہے یہ گل یاد رکھنا ہاں خود سنے ساڈے پیارے آقا مولا نے فرمایا کہ سنے رب نے آخیا سنیا کہ میں تینوں پیدا نہ نہ کرتا مخلوق نہ پیدا کرتا تے پوری خدائی کا سارا معاملہ میں وقت دی قلت دے پیشے نظر او حدیثاں آیتاں بیان نہیں کردا اہل علم جاندے نے ہر ایک گھنٹہ بیان کرو گے نہیں جی ایک گھنٹہ بیان گھنٹہ نہیں نہیں بس بک سری کرنا او نہیں یار مولویاں دا کم ہے ساڈے کوئی نہ ٹائم نہیں سرک پائیاں اسا اللہ کرن والے بندے ہاں اسی سیدھے سیدھے بندے سیدھیاں سیدھیاں گلاں جان دے نہ اور ایڈی تقریرا سب اوندیاں نال ہی کردے تہانوں سارا ہی پتہ ہے اسا مین اوندی پینٹ جڑی او اودے پاسے جانا ہے باہر او کی گل میں کہہ رہا سی ہاں کہ سنیا اگر تینوں پیدا نہ کرتا ایویں نہیں گل کہی ذہن چ رکھے ہو رخی انور کی تلاوت کر کے یہ گل کہی سنیا اگر میں تینوں پیدا نہ کرتا سبحان اللہ اسی
ਅਸੀਂ ਮੌਜੂਦ ਹਟ ਜਾਂਦੇ ਯਾਰ, ਆ ਗੱਲ ਹੋਰ ਪਾਸੇ ਨਿਕਲ ਜਾਣੀ ਆ। ਕੁਰਾਨ ਹਕੀਮ ਦੀ ਜਿਹੜੀ ਸੂਰਾ ਬਕਰਾ ਦੀ ਮੈਨੂੰ ਆਇਆ ਬਾਤ ਤਲਾਵਤ ਕਰਨ, ਉਹ ਤੁਹਾਨੂੰ ਸੁਣਨ ਦਾ ਸ਼ਰਫ ਹਾਸਿਲ ਹੈ। ਸੁਣੇ ਰੱਬ ਨੇ ਫਰਮਾਇਆ, ਔਰ ਉਹ ਲੋਕ ਜਿਹੜੇ ਈਮਾਨ ਲਿਆਏ ਨੇ, ਅਸ਼ਦੂ ਹੁਬਨ ਲਿਲਾ, ਅਸ਼ਦੂ ਮੁਬਾਰਕੇ ਦਾ ਸੀਗਾ, ਯਾਨੀ ਐਸੀ ਸ਼ਿੱਦਤ ਜਿਹਨੂੰ ਕੋਈ ਪੈਮਾਨਾ ਨਾ ਵੀ ਨਾ ਸਕੇ, ਜਿਹਨੂੰ ਕੋਈ ਪੈਮਾਨਾ ਨਾ ਵੀ ਨਾ ਸਕੇ, ਅਸ਼ਦੂ ਹੁਬਨ ਲਿਲਾ, ਕਿ ਈਮਾਨ ਵਾਲੇ ਉਹ ਹੈ ਜਿਹੜੇ ਰੱਬ ਨਾਲ ਟੁੱਟ ਕੇ ਪਿਆਰ ਕਰਦੇ ਦਿਲੋਂ। ਕਿੰਨਾ ਜਿਹਦੀ ਹੱਦ ਕੋਈ ਨਹੀਂ। ਹੁਣ ਇੱਥੇ ਅਕਲੀ ਇਨਸਾਨੀ 'ਚ ਸਵਾਲ ਪੈਦਾ ਹੁੰਦਾ ਹੈ ਕਿ ਬੇਹੱਦ ਮਾਮਲਾਤ ਜ਼ਾਤੋ ਸਿਫਾਤ ਦੇ ਨੇ, ਅਤੇ ਇਹ ਬੰਦੇ ਨੇ ਕਿੰਨਾ ਬੇਹੱਦ ਇਸ਼ਕ ਹੋ ਗਿਆ। ਅਕਲੀ ਇਨਸਾਨੀ 'ਚ ਸਵਾਲ ਹੁੰਦਾ ਪੈਦਾ, ਬੇਹੱਦ ਮਾਮਲਾਤ ਤਾਂ ਉਸ ਪਾਕ ਜ਼ਾਤ ਦੇ ਆ, ਵਰਨਾ ਹੋਰ ਕਿਸੇ ਦੇ ਨਹੀਂ ਹੈ, ਇਹਦਾ ਇਸ਼ਕ ਕਿੱਦਾਂ ਬੇਹੱਦ ਹੋ ਗਿਆ। ਇਹ ਨੁਕਤਾ ਮੈਂ ਥੋੜ੍ਹਾ ਜਿਹਾ ਸਮਝਾ ਰਿਹਾ। ਉਹ ਇਹਨੇ ਇਹ ਜੋ ਕੁਛ ਵੀ ਪੂਰੀ ਕਾਇਨਾਤ ਦੇ ਅੰਦਰ ਹੈ, ਜ਼ਾਹਰੋ ਬਾਤਨ ਦੇ ਅੰਦਰ ਜੋ ਕੁਛ ਵੀ ਹੈ, ਇਹ ਸਭ ਮੇਰੇ ਪਿਆਰੇ ਆਕਾ ਮੌਲਾ ਦੇ ਨੂਰ ਦਾ ਜ਼ਹੂਰ ਹੈ। ਔਰ ਇਹ ਗੱਲ ਅਹਾਦੀਸ ਤੋਂ ਸਾਬਤ ਹੈ, ਖੁਦ ਮੇਰੇ ਪਿਆਰੇ ਆਕਾ ਮੌਲਾ ਨੇ ਫਰਮਾਈ, ਆਹਲੇ ਦਿਲ ਦੀ ਗੱਲ ਹੈ। ਇਲਾਮਾ ਜਲਾਲਉਦੀਨ ਸਯੂਤੀ ਰਹਿਮਤੁਲਲਾਹ ਦਾ ਗੱਲ ਇੱਕ ਜ਼ਿਹਨ 'ਚ ਕਰੇ ਆ ਗਈ, ਅਤੇ ਇੱਕ ਸ਼ਾਗਿਰਦ ਉਹਨਾਂ ਨੂੰ ਕਹਿਣ ਲੱਗਾ, ਇਲਾਮਾ ਸਾਹਿਬ ਤੁਸੀਂ ਬਿਲਾ ਮੁਬਾਲਕ ਆਈ ਫੌਰਨ ਕਹਿੰਦੇ ਹਾਡੀ ਸਹੀ ਹੈ, ਤੁਸੀਂ ਕਿੱਦਾਂ ਕਹਿੰਦੇ ਹੋ? ਜਦੋਂ ਕਿ ਫਲਾਂ ਆਲਮ ਨੇ ਆਹ ਲਿਖਿਆ, ਫਲਾਂ ਨੇ ਆਹ ਲਿਖਿਆ, ਫਲਾਂ ਨੇ ਆਹ ਲਿਖਿਆ, ਤਾਂ ਤੁਸੀਂ ਕਿੱਦਾਂ ਕਹਿ ਦਿੰਦੇ? ਆਪ ਫਰਮਾਉਂਦੇ ਮੈਂ ਉਸ ਦਾ ਬਿਆਨ ਹੀ ਨਹੀਂ ਕਰਦਾ ਜਦ ਤੱਕ ਦਾ ਹਜ਼ੂਰ ਪਾਕ ਨੂੰ ਤਸਦੀਕ ਨਾ ਕਰਾਉਂਦਾ। ਮੈਂ 75 ਵਾਰੀ ਇਹਨਾਂ ਖੁੱਲੀਆਂ ਅੱਖਾਂ ਨਾਲ ਹਜ਼ੂਰ ਦਾ ਦੀਦਾਰ ਕੀਤਾ, 75 ਵਾਰੀ, 75 ਵਾਰੀ, ਇੱਕ ਅੱਧੀ ਵਾਰੀ ਨਹੀਂ, 75 ਵਾਰੀ। ਸਾਡੇ ਨਬੀ ਦਾ ਜ਼ਿੰਦਾ ਨੇ ਭਾਈ ਮੇਰੇ, ਤਾਂ ਖੁੱਲੀਆਂ ਅੱਖਾਂ ਨਾਲ ਮਿਲਦੇ ਆ ਪਿਆਰ ਵਾਲਿਆਂ ਨੂੰ, ਉਹ ਇਹਨਾਂ ਨੇ ਮਰੇ ਹੋਏ ਨੇ, ਉਹ ਇਹਨਾਂ ਨੇ ਮਰੇ ਹੋਏ ਨੇ, ਸਾਡੇ ਨਹੀਂ। ਸਾਡੇ ਨਬੀ ਦਾ ਜ਼ਿੰਦਗੀ ਮੈਂ ਭੁੱਲ ਆਵਾਂ, ਮੈਂ ਭੁੱਲ ਮੈਂ ਜ਼ਰੂਰ ਆਤੇ ਆ। ਸੋ ਮੈਂ ਅਰਜ਼ ਕਰ ਰਿਹਾ ਸੀ ਕਿ ਇਨਸਾਨੀ ਜਿਸਮ ਜਿਹੜਾ ਇਹ ਟਾਈਮ ਉਹ ਸਪੇਸ ਕੱਸੇ ਸ਼ਕਲ ਦਾ ਕਹਿੰਦੀ ਹੈ, ਲੇਕਿਨ ਇਨਸਾਨ ਦੇ ਨੂਰੀ ਲਤਾਫ ਜਿਹੜੇ ਆਲੇ ਮੈਂ ਅਮਰ ਮੇਰੇ ਅੰਦਰ ਰਹਿਣਾ, ਇਹ ਰੂਹ ਇਸ ਕੈਦ ਤੋਂ ਆਜ਼ਾਦ ਆ। ਬਾਤਨ ਦੇ ਅੰਦਰ ਆਨੇ ਵਾਹਿਦ ਆ, ਪਲਕ ਚਾਪੂਣ ਤੋਂ ਪਹਿਲਾਂ ਜਿੱਥੇ ਮਰਜ਼ੀ ਬੰਦਾ ਆ ਜਾ ਸਕਦਾ ਰੂਹ ਦੇ ਜ਼ਰੀਏ, ਜਿਹੜੇ ਜਾਂਦੇ ਉਹਨਾਂ ਨੂੰ ਪਤਾ, ਜਿਹੜੇ ਨਹੀਂ ਗਏ ਕੋਈ ਗੱਲ ਨਹੀਂ, ਗਿਲਾ ਦਾ ਕੋਈ ਗਿਲਾ ਉਹਨਾਂ ਦਾ ਕੋਈ ਗਿਲਾ ਨਹੀਂ ਹੈ, ਨਹੀਂ ਗਏ ਤਾਂ ਉਹਨਾਂ ਦਾ ਮੁਕੱਦਮ, ਜਿਹੜੇ ਗਏ ਆ ਜਿਹੜੇ ਜਾਂਦੇ ਆ ਰੋਜ਼ ਉਹਨਾਂ ਨੂੰ ਪਤਾ। ਇਸ ਵਾਸਤੇ ਹਾਲੇ ਦਿਲ ਵਾਸਤੇ ਨਾ ਮਦੀਨਾ ਦੂਰ ਹੈ ਨਾ ਮਦੀਨਾ ਇਹਨਾਂ ਵਾਸਤੇ ਦੂਰ ਹੈ। ਮੈਨੂੰ ਇੱਕ ਗੱਲ ਹੀ ਯਾਦ ਆ ਗਈ, ਜਿਹੜਾ ਮੈਨੂੰ ਸਰਕਾਰ ਨੇ ਬੁਲਾਇਆ ਤੇ ਮੈਂ ਮਦੀਨੇ ਪਾਕ ਚਲਾ ਗਿਆ। ਅੱਛਾ, ਤੇ ਮੈਂ ਉੱਥੇ ਨੀਅਤ ਢਿੱਡੋਂ ਇਹ ਕੀਤੀ ਸੀਗੀ ਕਿ ਮੈਂ ਰੋਜ਼ਾ ਰਸੂਲ ਤੇ ਬਹਿ ਕੇ ਨਾ 70,000 ਵਾਰੀ ਦਰੂਦੇ ਇਬਰਾਹੀਮੀ ਪੜ੍ਹਾ, ਦਰੂਦੇ ਖਿਜ਼ਰੀ ਪੜ੍ਹਨਾ, ਜਿਹੜਾ ਸਾਡੇ ਸਿਲਸਿਲਾ ਸਾਡੇ ਬਜ਼ੁਰਗਾਂ ਅਤਾ ਕੀਤਾ ਹੈ, ਇਹ ਤੋਹਫਾ ਅਜ਼ੀਮ ਹੈ। ਮੇਰੀ ਦੀਦੀ ਸੀ, ਮੈਂ ਰੋਜ਼ਾ ਰਸੂਲ ਤੇ ਬਹਿ ਕੇ ਨਾ ਜਾਰੀਆਂ ਉੱਥੇ ਰੋਜ਼ਾ ਨੂੰ ਪੜ੍ਹਨਾ, ਕਿ ਯਾਰ ਰਸੂਲ ਇੱਥੇ ਤਾਂ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ, ਹੁਣ ਤਾਂ ਬਵਾ ਜਿਸਮ ਤੁਸੀਂ ਬੁਲਾ ਲਿਆ, ਅਤੇ ਮੇਰੀ ਨੀਅਤ ਇਹ। ਬਾਅਦ ਲੋਕ ਜਿਹੜਾ ਮਹਿਸੂਸ ਨਾ ਕਰਿਓ ਮੇਰੀਆਂ ਗੱਲਾਂ ਨੂੰ, ਬਦਲ ਹੋ ਸਕਦਾ ਤਕਲੀਫ ਹੋਵੇ, ਹੋਵੇ ਪਈ, ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਕਹੋ ਤਈ ਲਾ ਖੌਫ ਨਾ ਲੈ ਹੂੰ ਵਲਾ ਹਮ ਯਹਜ਼ਨ। ਸਾਨੂੰ ਇਹ ਤਗਮਾ ਮਿਲਿਆ ਹੋਇਆ, ਸਰਟੀਫਿਕੇਟ ਮਿਲਿਆ ਹੋਇਆ, ਇਹ ਅਸੀਂ ਕਿਸੇ ਇਹਨਾਂ ਨੂੰ ਸਰਟੀਫਿਕੇਟਾਂ ਦੀ ਕੀ ਲੋੜ ਹੈ ਸਾਨੂੰ, ਸਾਨੂੰ ਇਹਨਾਂ ਕੋਲ ਤਗਮੇ ਲੈਣ ਦੀ ਕੋਈ ਲੋੜ ਨਹੀਂ। ਹਾਂ, ਸਾਨੂੰ ਤਗਮਾ ਬੜਾ ਜ਼ਬਰਦਸਤ ਲਾਇਆ,
अच्छा वह मैं उ बिना अर्ज की मैं चादर चिटी तो मैं बुकल मार के ना वो हूँ मैं जो गया ना तो चूंकि मैं जो भी जाना तो मैं नहीं किसी दसदा आ सारे दोस्तों को पता चुप करके चादर ला के चले जाइए सिर्फ घूमे वापस आ जाइए। हालांकि मदीने पाक मेरे अपने मुरीद ने मक्के पाक ने कसीम च ने रियाज ने जद्दे ने नाल दियां रियासतां विच भी आ मैं नहीं किसी दसदा चुप करके चले जाए चुप करके आ जाइए। तो मैं बुकल लै के उत्थे बैठा दूधे पाक अपने उस रूटीन पढ़ रहा सीगा तो मैं नहीं सी कितने जाता बस जो कि वजू दे तो वजू टुटता ही नहीं सी इस लिए कि मैं इतों खाना ही छड़ता सर जो मैं इतों गया खाना ही छड़ता। हाँ जी जो बहुत ही नकाहत होनी तो थोड़ा बहुत खा लेना तो अपना मजे लेने दूध पाक से ओ एक दिन दो दिन जो नमाज का टाइम होना फिर मैं घोड़े चट लेना मैं क्या चूंकि वाकफ सारे ने तो यह ना कहना पीर साहब साढ़े आए चलो पीर साहब साढ़े आए चलो तो मैं तो नहीं कितने जाना भाई मैं तो इन्हों का मेहमान है ना बुलाया मैं तो इन्हों का खाना है इन्हों का खाना है गुण चलना मेरा इन्हों का मामला है। हाँ जी तो जो मैं ये कमी कोई नहीं छड़ते मैं किसी के मुँह जाने की लड़ है जिरा सौदा खरा हो फेरी लाने की कोई लड़ नहीं शमा के परवाने खुद आ जाते हैं। खैर वो एक दिन कल साहब मैनू वो एक शख्स मौलाना साहब चंगा सौदा रखिया होना तो बड़ा जोर देंगे इतने जोर नहीं देंगे हाँ ये अल्लाह सही होना इतने बड़ा जोर है। हाँ जी तंबे चुक ले इतने बड़ा जोर है इस वास ना सुधार की बिस्तर चक्की फिर घर वा कर जाओ तंबे खाते थोड़ा सुधार इसे दुनिया से। अच्छा वो मेरे लागे ना आ गए घड़ी पिछे मैनू ना ऐ कूड़ी मार मार गए मैं ओह भी मेरे ना मुखातब हो रहे मैं चुप कर गया एनू खिसक गया वो फिर मैं होर एनू खिसक गया वो हटे ही ना मैं क्या तू हटदा नहीं मौत भी यार मैं तंग करना भी एडी पांच नवी दसी है तेन मेरे को क्यों फसना आ गए और नहीं नहीं कहता मैं तो आप मुझे अंदाजा हुआ कि आप पाकिस्तान से आए हैं मैं आपसे गुफ्तगू करना चाहता हूँ। मैं क्या मैं आपसे गुफ्तगू नहीं करना चाहता हाँ वो पी भाइया मैं कह लगा कहता जी मैं तो इतने दिनों से आपको देख रहा हूँ आप इधर ही बैठे रहते हैं दिन को भी रात को भी जब बाजार बंद होती है फिर निकाल देते हैं सबको तो आप चले जाते हैं बाहर जाके बैठ जाते हैं तो मैं हमारे लिए वो बाजर है पांच जरार इन्हें बात की है ना वो बाजर जिक्र है ना कुरान से वो बाजर जरार इन्हें बात की है दसिया कि असं ही है हाँ मैनू कहते उत्थे असी बड़ी अच्छा खाना पीना रहा यह इंतजाम किया और मैं क्या इस तो वाला खाना पीना की है मैंने कह लगा मैं जनाब तुम कितों आए हो मैं क्या मेरी गल सुन मैं तेन पछाण लिया मेरा आ ना आया मैं फैसलाबाद चो आया मैं चीफ इंजीनियर हाँ वगैरह वगैरह तो हूँ मेरे गल ना करी अगले कहते नहीं मुझे मैं तो ये पूछना चाहता हूँ आप सीधे यहाँ ही आए हैं कि उधर से मक्के पार से वो यार मैं तेरे मैं दसिया तो है कि सारी गल तो मैं तुम दस दी है कि मैं सीधा इतने ही आया हूँ मैं जाऊँगा ओवरा करके उतो फिर वापस आऊँगा वो नहीं जी मैंने बुजुर्गों से सुना है ऐसे पहले उमरा होता है उधर फिर इधर आते हैं और मैं क्या तुहाडा होंगे वो साडा इतने पैदा होंगे रमलिया बंदा मैं सारी उम्र लखा ही उम्र मैं मदीने की वो तो सरकार बड़ी ना मैं अभी मिट्टी उतो ही वार दिया तू कैसे भुलिया फिरना। हाँ जी मैं तो मदीने गलिया मिट्टी उतो हजार उम्र वार दिया
ਉਹ ਸਾਨੂੰ ਕੀ ਪਤਾ ਸੀ ਉਮਰ ਇਹਨਾਂ ਦੱਸਿਆ ਸਾਨੂੰ ਉਮਰ ਇਹਨਾਂ ਸਾਨੂੰ ਦੱਸਿਆ ਰੱਬ ਦਾ ਇਹਨਾਂ ਸਾਨੂੰ ਦਿੱਤਾ ਕੁਰਾਨ ਇਹਨਾਂ ਸਾਨੂੰ ਰੱਬ ਨਾਲ ਮਿਲਾਇਆ ਇਹਨਾਂ ਸਾਨੂੰ ਰੱਬ ਦਾ ਦੀਦਾਰ ਕਰਾਇਆ ਸਭ ਕੁਝ ਤਾਂ ਇਹ ਕਰਨ ਡੇ ਨੇ ਖੁਦਾਈ ਦਾ ਇਹਨਾਂ ਦੇ ਹੱਥ ਵਿੱਚ ਤੂੰ ਕਿਹੜੇ ਉਹ ਲੈ ਜਾ ਤੂੰ ਬਜ਼ੁਰਗ ਨੀ ਬਜ਼ੁਰਗਾਂ ਦੀ ਗੱਲ ਕਰ ਤੁਹਾਡੇ ਬਜ਼ੁਰਗ ਆ ਸਾਡੇ ਬਜ਼ੁਰਗ ਹੈ ਤੁਹਾਡੇ ਬਜ਼ੁਰਗ ਹੈ ਇਹ ਤੁਹਾਡਾ ਧੰਦਾ ਇਧਰੋਂ ਚੱਲਦਾ ਸਾਡਾ ਧੰਦਾ ਇਧਰੋਂ ਚੱਲਦਾ ਬਤੇਰੇ ਬਾਹਰ ਮੈਂ ਤਾਂ ਹੁਣ ਕੋਈ ਚੁੱਪ ਕਰਕੇ ਨਿਕਲਦਾ ਹੋ ਇੱਥੋਂ ਅਗਲੀ ਮੇਰੇ ਕੋਲ ਨਾ ਸੁਣ ਲਈ ਕੋਈ ਗੱਲ ਹਾਂਜੀ ਉਹ ਜੀ ਨਹੀਂ ਨਹੀਂ ਕਿਤਾਬ ਉਹ ਛੱਡ ਕੇ ਇਹ ਕਿਤਾਬਾਂ 'ਚ ਲਿਖਿਆ ਦਿਖਾ ਮੈਨੂੰ ਦੱਸ ਮੈਨੂੰ ਕਿਹੜੀ ਕਿਤਾਬ 'ਚ ਲਿਖਿਆ ਮੈਂ ਤੈਨੂੰ ਹਵਾਲੇ ਦਿੰਦਾ ਚੁੱਪ ਗੱਲ ਨਾ ਆਵੇ ਅੱਗੇ ਉਹਨੇ ਦੇਖਿਆ ਮੈਂ ਕਿਹਨੂੰ ਸ਼ੇਰ ਬੈਠਾ ਹਾਂਜੀ ਉਹ ਮੈਂ ਕਿਹਾ ਤੂੰ ਗਲਤ ਜਿਹੜਾ ਪੰਗਾ ਪਾ ਰਿਹਾ ਕਮਲਿਆ ਹਾਂ ਬਹਰਾਲ ਸੋ ਅਰਜ਼ ਕਰ ਰਿਹਾ ਸੀਗਾ ਕਿ ਸੁਣ ਰੱਬ ਨੇ ਗੱਲ ਕਹੀ ਕਿ ਈਮਾਨ ਵਾਲੇ ਉਹ ਨੇ ਜਿਹੜੇ ਸੋਹਣੇ ਰੱਬ ਨਾਲ ਟੁੱਟ ਕੇ ਪਿਆਰ ਕਰਦੇ ਨੇ ਇਸ਼ਕ ਜਿਹਦੇ ਬਾਰੇ ਕਲਵਰੇ ਲਾਹੌਰੀ ਨੇ ਇਕਬਾਲ ਨੇ ਗੱਲ ਕਹੀ ਕਿ ਸਿਦਕੇ ਖਲੀਲ ਵੀ ਹੈ ਇਸ਼ਕ ਸਬਰੇ ਹੁਸੈਨ ਵੀ ਹੈ ਇਸ਼ਕ ਮਾਰਕਾਏ ਵਜੂਦ ਮੇਂ ਬਦਰੇ ਹੁਰੈਨ ਵੀ ਹੈ ਇਸ਼ਕ ਇਹੀ ਉਹ ਇਸ਼ਕ ਹੈ ਜਿਹਦੇ ਬਾਰੇ ਕਲਵਰੀ ਲਾਹੌਰ ਨੇ ਇਹ ਗੱਲ ਕਹੀ ਕਿ ਬੇਖਦਰ ਕੂਦ ਬਰਾਤ ਸੇ ਨਮਰੂਦ ਮੇਂ ਇਸ਼ਕ ਅਕਲ ਹੈ ਮਹਿਵੇ ਤਮਾਸ਼ਾ ਲਵੇ ਬਾਮ ਅਭੀ ਇਹ ਕਿਦਾਂ ਹੋ ਗਿਆ ਹੁੰਦਾ ਆਸ਼ਕ ਕਰਦੇ ਨੇ ਇਕਬਾਲ ਤਾਂ ਕਹਿਣ ਡਏ ਆ ਅੱਗ ਚ ਗਿਰਨਾ ਵੀ ਉੱਥੇ ਸਾਰਾ ਇਸ਼ਕ ਦਾ ਹੀ ਮਾਮਲਾ ਸੀ ਉਹ ਵਕਤ ਨੀ ਕਰਬਲਾ ਚ ਨੇੜੇ ਚੜ੍ਹਨਾ ਵੀ ਮਾਮਲਾ ਇਸ਼ਕ ਦਾ ਸੀ ਤਾਂ ਹੀ ਤਾਂ ਕੁਰਾਨ ਪੜ੍ਹ ਕੇ ਸੁਣਾਇਆ ਸੀਗਾ ਹਾਂਜੀ ਤਾਂ ਹੀ ਤਾਂ ਕੁਰਾਨ ਪੜ੍ਹ ਕੇ ਸੁਣਾਇਆ ਸੀਗਾ ਕੁਰਾਨ ਕਿਤਾਬੇ ਇਸ਼ਕ ਹੈ ਲੇਕਿਨ ਇਹ ਇਸ਼ਕ ਦਾ ਬੂਹਾ ਉਦੋਂ ਖੁੱਲਦਾ ਜਦੋਂ ਕਿਸੇ ਅੱਲਾ ਵਾਲੇ ਦੇ ਚਰਨੀ ਲੱਗੀਏ ਕਿਉਂ ਕਿਤਾਬ ਤਾਂ ਹੈ ਉਹਨੂੰ ਪੜ੍ਹਨ ਵਾਸਤੇ ਰੋਸ਼ਨੀ ਵੀ ਚਾਹੀਦੀ ਹੈ ਉਹ ਰੋਸ਼ਨੀ ਸੋਹਣੇ ਰੱਬ ਨੇ ਮੇਰੇ ਪਿਆਰੇ ਨਬੀ ਸੱਲਾ ਸੱਲਮ ਸੀਨਾ ਪਾਕ 'ਚ ਰੱਖੀ ਹੈ ਸੁਭਾਨ ਅੱਲਾਹ ਹਾਂ ਜਿਹਨੂੰ ਅਸੀਂ ਕਹਿੰਦੇ ਤੌਹੀਦੀ ਮੁਹੰਮਦੀ ਨੂਰੇ ਨਿਸਬਤ ਜਿਹੜੀ ਸੀਨਾ ਟੂ ਸੀਨਾ ਨਾਲ ਸੀਨਿਆਂ ਵਿੱਚ ਹੈਗੀ ਹੈ ਇਹ ਆਓ ਰੋਸ਼ਨੀ ਹਾਂ ਜਿਵੇਂ ਇਹ ਤੌਹੀਦੀ ਨੂਰੇ ਨਿਸਬਤ ਕੋਈ ਅੱਲਾ ਵਾਲਾ ਜਿਹਨੂੰ ਸੁਲਤਾਨ ਬਹੁਤ ਸਾਦੇ ਦੇ ਲਫ਼ਜ਼ਾਂ 'ਚ ਕਹਿੰਦੇ ਆ ਕਿ ਅਲਫ ਅੱਲਾ ਚੰਬੇ ਦੀ ਬੂਟੀ ਮੁਰਸ਼ਦ ਮਨ ਮੇਰੇ ਵਿੱਚ ਲਾਈ ਜਦ ਤੱਕ ਇਹ ਬੂਟੀ ਨਾ ਲੱਗੇ ਤੇ ਗੱਲ ਨਹੀਂ ਬਣਦੀ ਕਿਉਂਕਿ ਜਾਗ ਬਿਨਾਂ ਦੁੱਧ ਜੰਮਦੇ ਨਾ ਹੀ ਕਾਰ ਖੋਇਆ ਭਾਵੇਂ ਕਰੀਏ ਜਾਂ ਕਾਰ ਜੇ ਦਹੀਂ ਬਣ ਗਈ ਤੇ ਮੈਨੂੰ ਕਹੀ ਜੇ ਘੇ ਨਿਕਲ ਗਿਆ ਤੇ ਮੈਨੂੰ ਕਹੀ ਜੇ ਮੱਖਣ ਨਿਕਲ ਗਿਆ ਤੇ ਮੈਨੂੰ ਕਹੀ ਜਾਂ ਅੱਲਾ ਖੋਇਆ ਤਾਂ ਬਣ ਜਾਊਗਾ ਅਗਲੀ ਗੱਲ ਨਹੀਂ ਹੋਣੀ ਉਹਦੇ ਵਾਸਤੇ ਇਹ ਚਾਹੀਦਾ ਰਾਬਤਾ ਉਹ ਰਾਬਤਾ ਇਹਨਾਂ ਅੱਲਾ ਵਾਲਿਆਂ ਕੋਲ ਲੱਭਣਾ ਇਹ ਸੀਨਾ ਟੂ ਸੀਨਾ ਐਵੇਂ ਨਹੀਂ ਬੈਠੇ ਇਹਨਾਂ ਨੂੰ ਇਹ ਤਾਂ ਕਹਿੰਦੇ ਫੈਜ ਉਹ ਕਾਹਦਾ ਫੈਜ ਫਾਇਦਾ ਇੱਧਰੋਂ ਆਉਂਦਾ ਉਹਨਾਂ ਦੇ ਸੀਨੇ 'ਚ ਇੱਥੇ ਉਹਨਾਂ ਦੇ ਸੀਨੇ 'ਚ ਉਹ ਤੋਂ ਉਹਨਾਂ ਦੇ ਸੀਨੇ 'ਚ ਉਹਨਾਂ ਦੇ ਉਹਨਾਂ ਦੇ ਸੀਨੇ 'ਚ ਉਹਨਾਂ ਦੇ ਸੀਨੇ ਨਵੀਂ ਪਾਕ ਦੇ ਨਵੀਂ ਪਾਕ ਦੇ ਸੀਨੇ 'ਚ ਰੱਬ ਨੇ ਪਾਇਆ ਇਹ ਤਾਂ ਫੈਜ ਰੱਬ ਕੋਲ ਆ ਰਿਹਾ ਇਹ ਰੋਸ਼ਨੀ ਜਦ ਤੱਕ ਤੈਨੂੰ ਨਹੀਂ ਮਿਲਣੀ ਜਾ ਪੜੀ ਜਾ ਨਵਾਜਾ ਇਹ ਮਾਮਲਾ ਕੋਈ ਹੋਰ ਆ ਭਾਈ ਮੇਰੇ ਸੁਲਤਾਨ ਬਾਹੂ ਫਰਮਾਉਂਦੇ ਨੇ ਕਿ ਜਿਸ ਮੰਜ਼ਲ ਨੂੰ ਇਸ਼ਕ ਪਹੁੰਚਾਵੇ ਇਮਾਨ ਨੂੰ ਖਬਰ ਨਾ ਕੋਈ ਹੋਵੇ ਔਰ ਤੂੰ ਇਮਾਨ ਦੇ ਚੱਕਰ 'ਚ ਫਸਿਆ ਹੋਇਆ ਤੂੰ ਇਮਾਨ ਦੀ ਰੂਹ ਜਿਹੜੀ ਹੈ ਅਸ਼ਦੁ ਹੁਬੁਲ ਲਿਲਾਹ ਉਹ ਭਾਈ ਮੇਰੇ ਜਿੰਨੀ ਮਰਜ਼ੀ ਤੂੰ ਕਰੀ ਜਾ ਅੱਲਾ ਹੋ ਜਿੰਨੀਆਂ ਮਰਜ਼ੀ ਪੜ੍ਹ ਤਬਾ ਤਸਵੀਆਂ ਜੋ ਮਰਜ਼ੀ ਕਰਦਾ ਫਿਰ ਬਗੈਰ ਤੈਨੂੰ ਅੱਲਾ ਵਾਲੇ ਤੋਂ ਗੱਲ ਨਹੀਂ ਬਣਨੀ ਇਹ ਜਾਗ ਲੱਗੂਗੀ ਤਾਂ ਗੱਲ ਬਣਨੀ ਆ ਇਹ ਜਾਗ ਨਾਲ ਹੀ ਇਹ ਇਸ਼ਕੇ ਇਲਾਹੀ ਨਾ ਹਰ ਬੰਦੇ ਦੇ ਵਿੱਚ ਮੌਜੂਦ ਹੈ ਕਾਇਨਾਤ ਦੀ ਹਰ ਲਹਿਰ ਦੇ ਅੰਦਰ ਮੌਜੂਦ ਹੈ ਲੇਕਿਨ ਇਹਨੂੰ ਸ਼ੋਲਾ ਜਵਾਲਾ ਬਣਾਉਣਾ ਜਿਹੜਾ ਉਹਦੇ ਵਾਸਤੇ ਅੱਲਾਹੂ ਦੀ ਲੋੜ ਹੈ ਜ਼ਿਕਰ ਕਸੀਰ ਦੀ ਲੋੜ ਹੈ ਲਾ ਇਲਾਹਾ ਇਲੱਲਾ ਦੀ ਲੋੜ ਹੈ
ਇਹ ਉਦੋਂ ਹੋਊ ਜਦੋਂ ਕੋਈ ਅੱਲਾਹ ਵਾਲਾ ਬੂਟੀ ਲਾ ਦੂਗਾ। ਫਿਰ ਕੀ ਹੋਊਗਾ? ਫਿਰ ਅੰਦਰ ਉਹ ਹਲਚਲ ਬੈਜੂਗੀ, ਅੰਦਰ ਤੂਫਾਨ ਆਏਗਾ। ਜਿਸਮ ਦਾ ਹਰ ਹਰ ਖਲੀਆ, ਹਰ ਹਰ ਖਲੀਆ ਦੀ ਹਰ ਹਰ ਲਹਿਰ, ਹਰ ਹਰ ਲਹਿਰ ਦੇ ਅੰਦਰ ਫੁੱਟਣ ਵਾਲੀ ਹਰ ਹਰ ਲਹਿਰ, ਇਹ ਜਦ ਤੱਕ ਅੱਲਾਹ ਹੂ ਨਾ ਕਰੇ ਗੱਲ ਨਹੀਂ ਬਣਦੀ। ਇੱਥੋਂ ਦਾ ਹਰ ਕੋਈ ਜ਼ੁਬਾਨੀ ਕਲਮਾ ਹਰ ਕੋਈ ਪੜ੍ਹਦਾ, ਪਰ ਦਿਲ ਨਾਲ ਪੜ੍ਹਦਾ ਕੋਈ ਹੋ, ਇਹ ਪੜ੍ਹੇਗਾ ਤੇ ਗੱਲ ਬਣਨੀ ਹੈ। ਹਾਂ, ਇਹ ਸਲੂਕ ਦੀਆਂ ਮੰਜ਼ਲਾਂ ਤੇਰੀਆਂ ਤੈਅ ਕਰਾ ਦੂ, ਲੇਕਿਨ ਇਸ਼ਕ ਨੂੰ ਅਗਰ ਹਵਾ ਦੇਣੀ ਹੈ ਫਿਰ ਅੱਲਾਹੂ ਕਰਨੀ ਪੈਣੀ ਹੈ। ਅੱਲਾਹੂ ਇਸ਼ਕ ਨੂੰ ਤੇਜ਼ ਕਰਦਾ, ਇਹ ਲਾ ਇਲਾਹ ਇਲੱਲਾ ਸਲੂਕ ਦੀਆਂ ਮੰਜ਼ਲਾਂ ਤੈਅ ਕਰਾਉਂਦਾ, ਸਲੂਕ ਇਲੱਲਾ ਅੱਲਾਹ ਤੱਕ ਪਹੁੰਚਾਉਂਦਾ, ਨਬੀ ਦੀ ਹਜ਼ੂਰੀ ਤੱਕ ਪਹੁੰਚਾਉਂਦਾ, ਬਾਦਲ ਦੀ ਸੈਰੋ ਪ੍ਰਵਾਦ ਕਰਾਉਂਦਾ, ਲੋਹੇ ਮਹਫੂਜ਼ ਦੇ ਮੁਤਾਲੇ ਕਰਾਉਂਦਾ, ਆਲਮੇ ਮਿਸਾਲ ਆਲਮੇ ਬਰਜ਼ਖ ਦੀਆਂ ਸੈਰਾਂ ਕਰਾਉਂਦਾ, ਨੇਕ ਜਿੰਨਾ ਅਜ਼ਰਵਾ ਮਲਾਇਕਾ ਨਾਲ ਮੁਲਾਕਾਤਾਂ ਕਰਾਉਂਦਾ, ਬਾਦਲ ਦੇ ਅੰਦਰ ਔਲੀਆ ਕਰਾਮ ਦੀ ਮਹਿਫਲਾਂ 'ਚ ਲੈ ਜਾਂਦਾ, ਅੰਬੀਆਂ ਦੇ ਮੁਸਰਾਮ ਦੀ ਮਹਿਫਲਾਂ 'ਚ ਲੈ, ਜਿਹੜੇ ਜਾਂਦੇ ਉਹਨਾਂ ਨੂੰ ਪਤਾ ਨਬੀ ਪਾਕ ਦੀ ਕਚਹਿਰੀ ਲੈਂਦਾ, ਨਬੀ ਪਾਕ ਨੂੰ ਅੱਲਾਹ ਦੀ ਬਾਰਗਾਹ 'ਚ ਲੈ ਜਾਂਦੇ, ਦੀਨੇ ਮੌਲਾ ਕਰਾਉਂਦੇ। ਇਹ ਕਹਿੰਦੇ ਹੁੰਦੀ ਨਹੀਂ, ਉਹ ਕਿਵੇਂ ਨਹੀਂ ਹੁੰਦੀ ਬਈ? ਤੁਹਾਡੇ ਰਿਵਾਜ਼ ਨਹੀਂ ਸਾਡੇ ਦਾ ਰਿਵਾਜ਼ ਆ, ਤੁਹਾਡੇ ਰਿਵਾਜ਼ ਨਹੀਂ ਸਾਡੇ ਰਿਵਾਜ਼ ਆ। ਰੱਬ ਖੁਦ ਕਹਿੰਦਾ ਕੁਰਾਨ 'ਚ, ਹਾਂਜੀ, ਮਨ ਕਾਨ ਅਜਬ ਜੋ ਲਿਕਾ ਅੱਲਾ, ਕਿਉਂ ਜੀ ਬਾਜਲ ਅੱਲਾ ਤਾਂ ਖੁਦ ਕਹਿੰਦਾ ਦੀਨ ਦੇ ਨਾਮ ਦੇ ਬਾਰੇ। ਹਾਂਜੀ, ਇਹ ਨਮਾਜ਼ ਵਿੱਚ ਤਾਂ ਪੜ੍ਹਦਾ ਇਹ ਤੇਰਾ ਸਿਰਾਤ ਅਲ ਮੁਸਤਕੀਮ, ਐਲਾ ਸਿੱਧੇ ਰਸਤੇ ਚਲਾ, ਇਹ ਸਿੱਧਾ ਰਸਤਾ ਆਪਣਾ ਇਹਨਾਂ ਬਣਾਇਆ ਹੋਇਆ ਲਹਿਦਾ ਜੀ, ਜਿਹੜਾ ਇਹਨਾਂ ਦੇ ਡੇਰੇ 'ਤੇ ਚੱਲਦਾ। ਹਾਂ ਹਾਂ, ਹਕੀਕਤ ਗੱਲ ਡਾਕਟਰ ਸਾਹਿਬ, ਹਕੀਕਤ ਗੱਲ ਇਹ ਆ, ਅਤੇ ਸਿੱਧਾ ਰਸਤਾ ਤਾਂ ਕੁਰਾਨ ਕਹਿਣ ਡਿਆ। ਦੁਆ ਇਹ ਹੈ ਕਿ ਐਲਾ ਮਾਜ਼ੀ ਹਾਲੋ ਮੁਸਤਕ ਮਿਲਦੇ ਸਾਨੂੰ ਸਾਰਿਆਂ ਇਨਸਾਨਾਂ ਨੂੰ, ਖਾ ਕਾਫਰ ਹੈ ਖਾ ਮੁਸਲਮਾਨ ਹੈ, ਸਾਨੂੰ ਸਿੱਧੇ ਰਸਤੇ 'ਤੇ ਚਲਾ। ਮੌਲਾ ਸੁਣਿਆ, ਸਿੱਧਾ ਰਸਤਾ ਕਿਹੜਾ ਹੈ? ਸੁਭਾਨ ਅੱਲਾ, ਮਨ ਕੌਣ ਹੈ ਅਰਜੁ ਲਿਕਾ ਅੱਲਾ, ਕਿ ਸਿੱਧਾ ਰਸਤਾ ਅੱਲਾ ਤੱਕ ਜਾ ਪਹੁੰਚਦਾ। ਹਾਂ, ਉਹ ਆ ਸਿੱਧਾ ਰਸਤਾ, ਲੱਭ ਤੁਹਾਨੂੰ ਰੱਬ ਤੱਕ ਲੈ ਜਾਵੇ, ਉਹ ਆ ਸਿੱਧਾ ਰਸਤਾ। ਪਰ ਲੇਕਿਨ ਇਹ ਡਰੈਕਟ ਦੇ ਚੱਕਰ ਜਾਂ ਲਿਖਵੇਂ ਰਸਤਾ ਜਾਂਦਾ ਪਤੀਨਿਓ ਹੋ ਗਿਆ। ਇੱਕ ਛੋਟਾ ਜਿਹਾ ਬੱਚਾ, ਹਜ਼ਰਤ ਜ਼ੈਦ ਬੈਠੇ ਤੇ ਦਰਵੇਸ਼ ਉੱਥੇ ਬੈਠੇ, ਇਹਦਾ ਤਰੀਕਾ ਤਾਂ ਫਲਸਫਾ ਹੈ ਨਾ ਜੀ, ਹਜ਼ਰਤ ਸਾਹਿਬ ਜਿਹਨੂੰ ਅਸੀਂ ਕਹਿੰਦੇ ਹਾਂ ਇਲਮੇ ਤਸੱਫੋ, ਇਸਲਾਮੀ ਇਲਮੇ ਤਸੱਫੋ, ਜਿਹਦੇ ਮੁਕਾਬਲੇ 'ਚ ਸ਼ੈਤਾਨ ਨੇ ਬੇਸ਼ੁਮਾਰ ਰੂਹਾਨੀ ਇਲਮ ਆਜ਼ਾਦ ਕਰਤੇ ਨੇ, ਯੋਗਾ ਆ, ਰੱਖੀ ਆ, ਟੈਲੀਪੈਥੀ ਆ, ਹਿਪਨੋਟਿਜ਼ਮ ਆ, ਮਿਸਮਰਿਜ਼ਮ ਆ, ਸੁਪਰਕਲਿਜ਼ਮ ਆ, ਸਾਈਕਿਕਿਜ਼ਮ ਆ, ਪਰੀਵੈਂਸ਼ਨ ਆ, ਸਿਰਫ ਇਸਲਾਮੀ ਇਲਮੇ ਤਸੱਫੋ ਦੇ ਮੁਕਾਬਲੇ 'ਚ ਲਿਆਂਦੇ ਆ ਤਾਂ ਕਿ ਲੋਕ ਇਸ ਤੋਂ ਹਟ ਜਾਣ, ਕਿਉਂਕਿ ਇਸਲਾਮੀ ਇਲਮੇ ਤਸੱਫੋ ਜਿਹੜਾ ਕੁਰਾਨ ਸੁਨਤ ਦੀ ਰੂਹ ਹੈ, ਕੁਰਾਨ ਦੀ ਰੂਹ ਹੈ ਜਿਹੜਾ ਰੱਬ ਤੱਕ ਮਿਲਾ ਦਿੰਦਾ, ਇਹ ਇਲਮ ਉਹ ਹੈ ਰਹਿਮਾਨ ਤੱਕ ਲੈ ਜਾਂਦਾ। ਇਹ ਜਿੰਨੇ ਇਲਮ ਹੈ ਸਾਰੇ ਸ਼ੈਤਾਨ ਤੱਕ ਲੈ ਜਾਂਦੇ ਨੇ, ਕਿਉਂਕਿ ਬੜਾ ਹੀ ਉਹਨਾਂ ਅਤੇ ਆਪ ਦੀ ਖਿਦਮਤ 'ਚੋਂ ਅਕਸਰ ਅੱਲਾਹ ਵਾਲੇ ਜਿਹੜੇ ਆ ਨਾ, ਇਹ ਜਿਹੜੀ ਇਸਲਾਮੀ ਤਹਿਰੀਕ ਤਸੱਫੁਫ ਹੈ ਨਾ ਜੀ, ਇਹ ਇਸ਼ਤਿਹਾਰੀ ਤਹਿਰੀਕ ਨਹੀਂ ਹੈ, ਨਾ ਕਾਰੋਬਾਰੀ ਹੈ, ਨਾ ਇਹ ਬਾਜ਼ਾਰੀ ਹੈ, ਇਹ ਖਾਮੋਸ਼ ਤਹਿਰੀਕ ਹੈ, ਚੁੱਪ ਕਰਕੇ ਜਿਹੜਾ ਆਉਂਦਾ ਉਹਦੇ ਅੰਦਰ ਬੂਟੀ ਲਾਉਣੀ, ਉਹਨੂੰ ਅੱਲਾਹੂ ਦਾ ਰਾਹ ਦਿਖਾਉਣਾ, ਅਤੇ ਉਹ ਮਦੀਨੇ ਆਲੂ ਦਾ ਮੂੰਹ ਕਰ ਦੇਣਾ, ਪਿੱਛੋਂ ਧੱਕਾ ਲਾ ਕੇ ਉਹਨੂੰ ਉੱਥੇ ਪਜਾ ਦੇਣਾ, ਸਰਕਾਰ ਨੇ ਅੱਗੇ ਲੈ ਜਾਣਾ ਉਹਦਾ ਬੇੜਾ ਪਾਰ, ਸਾਡੇ ਹੀ ਗੱਲਾਂ। ਸੁਭਾਨ ਅੱਲਾਹ, ਉਹ ਇੱਕ ਬੱਚਾ ਜਨਾਬ ਦੇ ਪਿਆਰੇ ਬੱਚੇ ਬੈਠੇ, ਕਿਹੜੇ ਸੋਹਣੇ ਸੂਰਤਾਂ ਦਸਾਰਾ ਬਣੀਆਂ ਮੁਹੰਮਦ ਦੀ ਕਿਆ ਬਾਤ ਆ ਸੋਹਣੇ, ਉਹ ਇੱਕ ਬੱਚਾ ਆ ਕੇ ਵਿੱਚ ਮਹਿਫਲ 'ਚ ਬਹਿੰਦਾ ਹੁੰਦਾ ਸੀਗਾ, ਉਹਨੇ ਆ ਕੇ ਪਿੱਛੇ ਬਹਿ ਜਾਣਾ ਦਰਵੇਸ਼ਾਂ ਨੇ, ਅਤੇ ਆਪ ਨੇ ਜੋ ਬਿਆਨ ਕਰਨਾ ਤਾਲੀਮ ਦੇਣੀ, ਜ਼ਾਹਰ ਆ ਅੱਲਾਹ ਵਾਲੇ, ਇਹ ਜ਼ਾਹਰੀ ਇਲਮ ਨਹੀਂ ਬਲਕਿ ਕੁਰਾਨ ਸੁਰਤ ਦੀ ਰੂਹ ਹੈ ਨਾ, ਇਹ ਤਸੱਵਰ ਰੂਹ ਹੈ ਇਲਮ ਦੀ, ਮੁਰਾਦ
कि रब तो इस काम तो मुराद की है, अल्लाह चाहता की है, मकसूद की है इस गल का। नमाज मसल नमाज ही ला लो एक, कि नमाज क्यों अल्लाह पढ़ाता, क्यों पढ़ाता सानू। मेरे प्यारे नबी दे मैं सदके जाव, आप फरमाते सलात तो मैं राजे मोमिन ने, नमाज मोमिन दी मेराज है, नमाज रब ने बना दी है। इन्हों ने पूछो तुम भी कदम मिले बाहर वो बच्चा पिछे बह के सुनता रहा करना, मजे लगे रहा करना। एक दिन आपने उन्होंने आख्या बेटा हो रहा उदा प्यार किया, हजूर नहीं तू रोजे रख दजूर नहीं तू रोटी नहीं खाता, अगे जी नहीं मैं खाना, तो फिर है की है ओरी अखा च अथरू आ गए। हजूर थोड़े को बह के मैं अल्लाह रसूल का इश्क हो गया। बच्चा डर गया, आपने कहा तू कि गल कर दी, तेन नहीं पता मैं की कह दिया, केड़ी गल कह दी। वो कह लगा हजूर मैं जो आख्या सच कहा, जो क्या सच कह वो सारे दरवेश हैरान हो गए। वो बचे तार वो गल आ गया, अल्लाह सोने अगर मैं सच कहना फिर तेरे चक ला। ताकि मेरा पर्दा रह गया कि मैं तेरे प्यार करना, मैंने अपने कोल बुला ला, बस इन्नी गल कही रूह जिसम चो निकल के फुड़ के जा रहा बच्चा। आपने कहा वाकई आशक है बच्चा, बच्चा वाकई आशक है। तो फिर आशका ना फिर जनादा फिर जरा धून से चून से निकले, फिर आशका ना जनादा धून से निकले, फिर इतना निकले जिमें लम्मा खादम साहब का निकले अपनी धून से। अल्लाह होर भी आलम मरते पीर मरते है, लम्मा खादम का लत्तां तो भी मजबूर बेशक। असि एवं तो नहीं मारते, लब्बा का यार सुन लगे, लब्बा का या गौसे आज होंगे, लब्बा कला होगा, लब्बा एवं तो नहीं मारते। हाँ जी बाहर आ रब सोने फरमाया कि ईमान वाले वो ने जो रब सोने ना जनूनी इशक करते रहे। अल्लाह नूरे इश्के राही इन्नी कुवत है इंसान के अंदर। कलंदरे लाहौरी ने एक शेर से गाली क्लीयर कर दी के इश्क की एक जस्त ने कर दिया किस्सा तमाम जमीन और आसमान को बेकरार समझा था मैं, कि मैं जोदा इश्क लाया उहदे नाल मैनू इस इश्क ने रब की बारगाह तक पहुंचाता। नमाजा रोजा नहीं पहुंचाया, तस्वीरें ने नहीं पहुंचाया, अल्लाह ने नहीं पहुंचाया, इश्क ने पहुंचाया। लेकिन इस इश्क की तकबीर यह तो इदा ही डायरेक्टर के चक्कर जा रहा, और डायरेक्टर तक देखो दफ्तर च नहीं बढ़न दिता है, तू डायरेक्ट उसे कि चले जाएगा भाई मेरे। हाँ जी कुरान ने तो गल ही मुकाती कि थोड़े वास्ते बेहतरीन उसवा हासना एक मेरे हबीब की जात है, तो दूसरी तुम मेरे जिन्ना मर्जी इशक करी जाओ मेरे हाँ थोड़ा इशक कबूल ही नहीं है, करो मेरे ना इशक ये कर आज करते फिरते हैं ना डायरेक्टर वाले कल अल्लाह मनता ही नहीं इस इश्क नूं, मुझे कितना नहीं मानता। कुरान खोल के देख लो भाई मेरे फताह तो नहीं जो बिपक मुला रब कह दिया कि सुने ना लोगों कह दो बोले कौन तुम तो हिबूर अल्लाह, अगर तुम अल्लाह का मुहब्बत कर दो रब कह दिया कहता सुने मैं भी सकता तू अपनी सोहनी जरा प्यारी बुला जो कहेगा जरा प्यार ना आया तू कहेगा मैं सुनूंगा तू कह अपनी इस प्यारी जबान च सुने तू कह दे इन्हों लोगों कि अगर तुम अल्लाह का मुहब्बत करते हो ना ईमान लैने
ਤੇ ਇਮਾਨ ਦੀ ਰੂਹ ਮਿਲਣੀ ਤੁਹਾਨੂੰ ਸ਼ੁਰੂ ਹੋ ਗਈ ਹੈ ਤੇ ਫਿਰ ਆਓ ਫਤਵਾ ਦੋ ਨੇ ਸੁਭਾਨ ਅੱਲਾਹ ਫਿਰ ਮੇਰੀ ਇਤਵਾ ਕਰੋ ਮੇਰੀ ਹਰ ਸੁਨਨਤ ਤੇ ਅਮਲ ਕਰੋ ਜ਼ਾਰੀ ਵੀ ਬਾਤਨੀ ਵੀ ਇਹ ਜ਼ਾਰੀਆਂ ਖਾਣ ਪੀਣ ਵਾਲੀਆਂ ਜਿਹੜੀਆਂ ਸੁਣਦਾ ਇਹ ਤਾਂ ਬੜੀਆਂ ਪਿਆਰੀਆਂ ਲੱਗਦੀਆਂ ਉਹ ਜੇ ਦੂਜੀਆਂ ਮੁਜਾਹਦ ਰਿਆਜ਼ਤ ਵਾਲੀਆਂ ਉਹ ਸੁਣਦਾ ਕਿਹਨੇ ਕਰਨੀਆਂ ਕਿ ਆਪ ਰਾਤ ਨੂੰ ਖਲੋਂਦੇ ਸੀ ਭਾਵੇਂ ਮੁਬਾਰਕ ਵੀ ਫੜ ਜਾਂਦੇ ਹੁੰਦੇ ਸੀ ਸਾਰੀ ਰਾਤ ਰੋ ਲੋ ਕੇ ਉਮਤ ਵਾਸਤੇ ਸਾਡੇ ਵਾਸਤੇ ਮੈਂ ਸਦਕੇ ਜਾਂ ਹਜ਼ੂਰ ਦੇ ਦੁਨੀਆਂ ਦੇ ਤਸ਼ਰੀਫ ਲਿਆਏ ਪੈਦਾ ਹੋਏ ਮਜਾਨ ਨੇ ਦੇਖਿਆ ਸਜਦੇ ਵੀ ਪਏ ਕੁਝ ਪੜ੍ਹ ਰਹੇ ਨੇ ਕੰਨ ਲਾ ਕੇ ਦੇਖਿਆ ਯਾਰ ਰੱਬੇ ਉਮਤੀ ਦੀਆਂ ਸਦਾਵਾਂ ਲਾ ਰਹੇ ਅਸੀਂ ਕੀ ਕੀਤਾ ਸਾਡੇ ਨਾਲ ਇੰਨਾ ਪਿਆਰ ਕਰਦੇ ਮਹਾਰਾਜ ਨੂੰ ਗਏ ਤੇ ਰੱਬ ਸੋਹਣਿਆ ਮੈਂ ਤਾਂ ਤੂੰ ਬੜੇ ਨਜ਼ਾਰੇ ਕਰਾਏ ਆਪਣਾ ਦੀਦਾਰ ਵੀ ਖੁੱਲੀਆਂ ਅੱਖਾਂ ਨਾਲ ਕਰਾਇਆ ਇਹ ਕਹਿੰਦੇ ਖਾਬ ਚ ਹੋਇਆ ਉਹ ਤੁਹਾਡੇ ਰਿਵਾਜ ਆ ਸਾਡੇ ਨਾਲ ਆਲਮ ਦੀ 75-75 ਵਾਰੀ ਖੁੱਲੀਆਂ ਅੱਖਾਂ ਨਾਲ ਦੇਖਦੇ ਆ ਤੇ ਰੱਬ ਸੋਹਣਾ ਮੈਂ ਤਾਂ ਤੇਰਾ ਦੀਦਾਰ ਕਰਦੇ ਆ ਮੇਰੀ ਉਮਰ ਰਹਿ ਗਈ ਸੁਣਿਆ ਕੋਈ ਗੱਲ ਨਹੀਂ ਸੁਣਿਆ ਜਾ ਜੇ ਤੈਨੂੰ ਦੇਖ ਲਿਆ ਉਹਨੇ ਮੈਨੂੰ ਦੇਖ ਲਿਆ ਤੂੰ ਮੇਰਾ ਹੀ ਤਾਂ ਨੂਰ ਆ ਤੇਰੇ ਮੇਰੇ ਕੀ ਫਰਕ ਠੀਕ ਆ ਮੈਂ ਰੱਬ ਖੁਦਾ ਆ ਨੂਰ ਤਾਂ ਤੂੰ ਮੇਰਾ ਹੀ ਆ ਨਾ ਨੂਰ ਤਾਂ ਤੂੰ ਮੇਰਾ ਹੀ ਆ ਨਾ ਜੇ ਤੈਨੂੰ ਦੇਖ ਲਿਆ ਉਹਨੇ ਮੈਨੂੰ ਦੇਖ ਲਿਆ ਯਾਨੀ ਇੱਥੋਂ ਸਾਬਤ ਇਹ ਹੋਇਆ ਕਿ ਜਦ ਤੱਕ ਨਬੀ ਨੂੰ ਨਹੀਂ ਕੋਈ ਦੇਖਦਾ ਕਚਹਿਰੀ ਮੁਸਤਫਾ ਨਹੀਂ ਜਾਂਦਾ ਹਜ਼ੂਰੀ ਖੁਦਾ ਨਹੀਂ ਜਾ ਸਕਦਾ ਇਹ ਉਹਨਾਂ ਵਾਲੇ ਆ ਜਿਹੜੇ ਇਹ ਦੌਲਤ ਨਿਸਬਤ ਦੀ ਵੰਡਦੇ ਨੇ ਜਿਹਦੇ ਨਾਲ ਇਸ਼ਕ ਤਰੱਕੀ ਕਰਦਾ ਫਿਰ ਕੀ ਹੁੰਦਾ ਉਹ ਫਿਰ ਮੀਆਂ ਸਾਹਿਬ ਖੜੀ ਸ਼ਰੀਫ ਵਾਲੇ ਬੜੀ ਪਿਆਰੀ ਸੋਹਣੀ ਗੱਲ ਕਰਦੇ ਆ ਕਿ ਜਿਹਨਾਂ ਨੂੰ ਇਹ ਨਿਹਮਤ ਲੱਭ ਜਾਂਦੀ ਉਹਦਾ ਕਲਬ ਜਿਹੜਾ ਜ਼ਾਤੇ ਮੌਲਾ ਡੁੱਬ ਜਾਂਦਾ ਸੁਣਾ ਫਿੱਲਾ ਹੋ ਜਾਂਦਾ ਫਿਰ ਮੁਕਾਬਲਾ ਹੋ ਜਾਂਦਾ ਤੇ ਆਹ ਫਰਮਾਉਂਦੇ ਆ ਕਿ ਜਿਹਨਾਂ ਇਸ਼ਕ ਨਮਾਜ਼ਾਂ ਨੀਤੀਆਂ ਉਹ ਕਦੇ ਨਹੀਂ ਉਹ ਮਰਦੇ ਸ਼ੱਕ ਹੋਵੇ ਤੇ ਦੇਖ ਲੈ ਜਾ ਕੇ ਕਬਰਾਂ ਦੇ ਦੀਵੇ ਬਲਦੇ ਜਾ ਕੇ ਦਾਦਾ ਸਾਹਿਬ ਦੇਖ ਲਓ ਹਜ਼ੂਰ ਬਾਬ ਫਰੀਦ ਦੇਖ ਲਓ ਸੁਲਤਾਨ ਬਾਹੂ ਦੇਖ ਲਓ ਅਬਦੁੱਲਾ ਸ਼ਾਹ ਗਾਜ਼ੀ ਦੇਖ ਲਓ ਬਾਬਲਾ ਜ਼ਿਕਰੀਆ ਮੁਲਤਾਨੀ ਬਗਦਾਦ ਚ ਹਜ਼ੂਰ ਗੌਸੇ ਪਾਕ ਦੇਖ ਲਓ ਇਮਾਮ ਬਰੀ ਨੂੰ ਦੇਖ ਲਓ ਪੀਰ ਮੇਰਨ ਸ਼ਾਹ ਸਾਹਿਬ ਨੂੰ ਦੇਖ ਲਓ ਪੀਰ ਜਮਾਤ ਅਲੀ ਸ਼ਾਹ ਸਾਹਿਬ ਨੂੰ ਦੇਖ ਲਓ ਤੇ ਤੁਹਾਡੇ ਪਿਓਾਂ ਦੀ ਕਬਰਾਂ ਦੇ ਕਿਉਂ ਤੁਹਾਡਾ ਨਿਸ਼ਾਨ ਵੀ ਮਿਟਾ ਦਿੰਦੇ ਅਗਲੇ ਸਾਡੇ ਤਾਂ ਹੈਗੇ ਨੇ ਵੀ ਜ਼ਿੰਦਾ ਰਹਿ ਹਾਂਜੀ ਇਹ ਤਾਂ ਉਹਨਾਂ ਕਰਦੇ ਇੱਕ ਜਾਲਵੇ ਜ਼ਾਹਰ ਜੋ ਆਲਵੇ ਵਰਦੇ ਚਲੇ ਜਾਂਦੇ ਨੇ ਉਹਦਾ ਹੋਰ ਕੋਈ ਗੱਲ ਨੂੰ ਜ਼ਿੰਦਾ ਚੱਲ ਅਸੀਂ ਐਵੇਂ ਤਾਂ ਨਹੀਂ ਕਹਿੰਦੇ ਯਾ ਸ਼ੇਖ ਅਬਦੁਲ ਕਾਦਰ ਜੀ ਰਾਨੀ ਸ਼ਾਨ ਲਿਲਾ ਮਦਦ ਕੁਨ ਫੀ ਸਬੀਲ ਲਿਲਾ ਕਰਦੇ ਰਹੇ ਉਹ ਮਦਦ ਆਉਂਦੇ ਨੇ ਹਾਂਜੀ ਉਹ ਮੀਆਂ ਸ਼ੇਰ ਗੁਰ ਸਾਹਿਬ ਰਹਿਮਤੁੱਲਾ ਅਲੈਹ ਨੂੰ ਉਹ ਲੋਕਾਂ ਨੇ ਅਕਸਰ ਪੁੱਛਣਾ ਉਸ ਦੌਰਾਨ ਮਸਲਾ ਚੱਲਿਆ ਇਹੀ ਸ਼ਾਨ ਲਿਲਾ ਵਾ ਆਪ ਆਪਣੇ ਮੁਰੀਦ ਨੂੰ ਕਹਿਣ ਲੱਗੇ ਯਾਰ ਉੱਥੇ ਬਾਹਰ ਮੇਰੇ ਹੁਜਰੇ ਦੇ ਬਾਹਰ ਲਿਖ ਦੇ ਯਾ ਸ਼ੇਖ ਅਬਦੁਲ ਕਾਦਰ ਜੀਲਾਨੀ ਸ਼ਾਨ ਲਿਲਾ ਤੇ ਜਿਹੜਾ ਆਉਂਦਾ ਉੱਥੋਂ ਪੜ੍ਹ ਕੇ ਮਸਲਾ ਹੱਲ ਕਰਕੇ ਚਲੇ ਜਾਵੇ ਵੀ ਸਾਡੇ ਤਾਂ ਬਜ਼ੁਰਗ ਨਹੀਂ ਆ ਜ਼ਿੰਦਾ ਭਾਈ ਮੇਰੇ ਤੁਹਾਡੇ ਮਰੇ ਆ ਤੇ ਕੀੜੇ ਤੁਹਾਡੇ ਪੈਂਦੇ ਆ ਸਾਡੇ ਤਾਂ ਕੀੜੇ ਨਹੀਂ ਪੈਂਦੇ ਹੁਣ ਵੀ ਤਾਰੀਖ ਦੇ ਵਿੱਚ ਹੁਣ ਵੀ ਕੋਈ ਦੌਰ ਸਾਡੇ ਬਜ਼ੁਰਗਾਂ ਦੀ ਜਦੋਂ ਵੀ ਕਬਰਾਂ ਚੋਂ ਨਿਕਲੇ ਨੇ ਨੌ ਪਰ ਨੌ ਨਿਕਲੇ ਆ ਕੋਈ 1440 ਸਾਲ ਹੈ ਤੁਸੀਂ ਵੀ ਕਬਰਾਂ ਦਿਖਾਓ ਨਾ ਕੋਈ ਇੱਕ ਕੋਈ ਇੱਕ ਦਿਖਾ ਦਿਓ ਤੁਸੀਂ ਦਿਖਾਓ ਨਾ ਕੋਈ ਸੁਲਤਾਨ ਬਹੁਤ ਤਿੰਨ ਵਾਰੀ ਕਬਰ ਚੋਂ ਨਿਕਲ ਸਾਡੇ ਦੋ ਵਾਰੀ ਹੋਰ ਨਿਕਲਣਾ ਫਿਰ ਕਿਆਮਤ ਆਉਣੀ ਹੈ 300 ਸਾਲਾਂ ਬਾਅਦ ਵੀ ਉਹ ਯਾਰ ਅੱਜ ਦੀ ਨਿਸਬਤ ਨਵੀਂ ਨਾ ਹੋ ਜਾਏ ਮੈਂ ਮਰ ਕੇ ਵੀ ਨਹੀਂ ਮਰਦਾ ਲੇਕਿਨ ਇਹ ਨਮਾਜ਼ ਇੱਥੇ ਨਹੀਂ ਇੱਥੇ ਨਿਕਲਣੀ ਪੈਂਦੀ ਆ ਸੁਲਤਾਨ ਬਾਹੂ ਫਰਮਾਨੇ ਅੰਦਰ ਵਿੱਚ ਨਮਾਜ਼ ਆ ਸਾਡੀ ਇੱਕ ਸਹਜਾ ਨਤੀਵੇ ਹੋ
ना क्याम रकू सजूदे ते कर तकरार कुड़ी वेहू। यह वह नमाज है, यह वह नमाज है जिसके बारे कलर नौरी इकबाल भी कहते हैं जी भाई ये नमाज मुहब्बत का सिलसिला। इकबाल कोई कदा करके रोया, कोई अदा करके रोया, जे ना पढ़ी तब भी रोंदा, जिन्हें पढ़ने वह भी रोंदा। क्यों कजी ने नहीं पढ़ी तो अपनी बदकिस्मती ने रोंदे है कि सानू यह नेमत नहीं मिली। तो जिन्हें नींद नहीं वो इस वास रोंदे भी तेरी हद कोई नहीं। मेरी रूह का मुसलसल मैदे सफर है, मुसलसल मेरी रूह तेरी तरफ मैदे सफर है, मैदे परवाज है। हकीकत मुहम्मदिया दे हकीकत सलवात तक पहुंच दो, उसे कह ठहर जा के नहीं कुछ गुजाइश ठहर के नहीं आना है। उसे रोक दिता तो मैं फिर भी नहीं रह सकिया, मैं सहज नजरी शुरू करती है। ओरी हद कोई नहीं सहज नजरी की, इस वास्ते रोंदा भी तेरी बहादरी पाउण दिया। तो तू भी रोंदे रहना, रोंदे इन्हें भी रहना। ता इकबाल ने गल कही कि अज भाई ये नमाज मुहब्बत का सिलसिला, इकबाल इश्क की नमाज ये है, कोई कदा करके रोया, कोई अदा करके रोया। बहरहाल हसदा सदाई लोग हैं, सारी रात भी लाई रखोगे अजे गल गल करी जानी असी, क्योंकि जी रंग सानू लगी इस सारे जागरू यही अग बढ़ते फिरते हैं। बस हम तो माइल पे कर्म है, कोई साइल ही नहीं, रद खाए किसी को राह रवे मंजर ही नहीं। बहरहाल यह ड्यूटी आदम अलैहि सलाम तो पहले अल्लाह लाई साड़ी, असी अपनी ड्यूटी पूरी कर रहे हैं। अज की सारी गुफ्तगू का खुलासा यही है कि ईमान का लै आता इकरारों बिल लिसान भी कर लिया, व तस्दीकों बिल कलब भी कर लो, फिर किसी अल्लाह वाले को बूटी लवारो हुरिया बदल देंगे। यह हुरिया पहला सी, यह हुरिया पहला सी, यह बूटी लगी है तो हुरिया बदल गया। हाँ आ बूटी लगी है तो हुरिया बदल गया। हाँ यह हुरिया एवं नहीं बदलते भाई मेरे, ये जाग ना जमदा है, ये दही जाग ना जमदी है। हाँ इस वास्ते किसी अल्लाह वाले चर नहीं लग जाओ, सच्चे अल्लाह वाले हैं ने, बेशक थोड़े ही ने, हैं ने, थोड़ी तलाश करनी पैंदी है, वरना तो दूजे का फिर वो जिवें इकबाल नहीं फरमाते कि लिबासे खिजर में हजारों राहजन भी फिरते हैं, अगर दुनिया में जीना है तो कुछ पहचान पैदा कर। इकबाल फरमाते इलाही तेरे साधा तेरे बंदे किधर जाए, दरवेशी भी आई आ रही, सियासत आ सुल्तानी भी आई आ रही। हाँ ये वो लोग आ, इकबाल बड़ी प्यारी गल फरमाते कि मिरास में आई है ने मसना दे रिशाद, जागों के तसर्रुफ में चिड़ियों का निशेमन, ना खुश हो बेदार हूँ मर मर की सुनो से, मेरे लिए बट्टी का हर मोर बना दो, आईना भी कवर बैंड भी बना दो, बाबा कारोबार चलता है। हाँ ये ऐसी गल नहीं है, ये कारोबार नहीं है, तरीके से कारोबार नहीं है। हाँ इन्होंने इसे वहां से दौरे पाई रहने लेता घर बकर घर बदर कुत्ते, और यार जो सच्चा सौदा की लौड़ है फेरी लाने की, कोई लौड़ नहीं, शमा बाल परवाने खुद आवे। हाँ बहरहाल अज की सारी गुफ्तगू का खुलासा यही है कि अगर जिदे मौला चाहिए जो सा जिंदगी का मकसद आ, कुरान पाक से सब कुछ दस्या अल्लाह ने, किसी अल्लाह वाले के चरण नहीं लगता, वो फिर दसूगा मदीने का हरा, वो पढ़ाऊ फिर दरूद तुहानू, फिर यार सुनना दे नारे तुहाडे कोल लवाऊगा, फिर तुहानू धक्का दे के उत्थे पहुंचा दूगा, वो तुहानू अल्लाह को ले जाएंगे, दीदे मौला हो जाए। अक्सर आन जान रहूगा ना, नहीं भी ए सारे पैसे दे बच्चे वट दो, छोड़ो छोड़ो अम अमसन दे, आ बेटा बच्चे बन दी दे दे सारे। अच्छा जी ये जो उत्थे आन जान हो जाए ना, जो देखते आ कि वाकई सही सदाई है बल्कि सौ दाई है, तो फिर उन्होंने दायमी हजूरी दे देंगे। हाँ रोज रोजा झगड़ा ही मका ही यार, कदे बूहा खोलते कदे बूहा बंद कर, कदे खोलते बंद कर, खुला ही रहना दे रहे। क्यों जी हजर तो अल्लाह सुन की बार का दुआ है कि अल्लाह सुनता बड़े माड़े हैं, कमजोर हाँ, कामिल मैं आज है, मस्कीन इंसान है, तो अपने प्यारे हबीब सल्लल्लाहु अलैहि वसल्लम का अपनी सानू दायमी तजली हजूरी अता फरमा।
وما علينا الا البلاغ مصطفى جان رحمت بالله.